ਸੋਲਵਾਂ ਕੌਮੀ ਵੋਟਰ ਦਿਵਸ ਜ਼ਿਲ੍ਹੇ ਭਰ ਵਿੱਚ ਵੱਖ ਵੱਖ ਥਾਵਾਂ ਤੇ ਬੜੇ ਉਤਸ਼ਾਹ ਨਾਲ ਮਨਾਇਆ ਗਿਆ। ਜ਼ਿਲ੍ਹਾ ਪੱਧਰ ਦਾ ਸਮਾਗਮ ਸਥਾਨਕ BBK DAV ਕਾਲਜ ਵਿਖੇ ਕਰਵਾਇਆ ਗਿਆ। ਇਸ ਮੌਕੇ ਮੁੱਖ ਮਹਿਮਾਨ ਵਜੋਂ ਪੁੱਜੇ ਵਧੀਕ ਜ਼ਿਲ੍ਹਾ ਚੋਣ ਅਫਸਰ ਕਮ ਵਧੀਕ ਡਿਪਟੀ ਕਮਿਸ਼ਨਰ ਸੁਭਾਸ਼ ਕੁਮਾਰ ਨੇ ਕਿਹਾ ਕਿ ਹਰੇਕ ਵੋਟਰ ਨੂੰ ਆਪਣੇ ਵੋਟ ਅਧਿਕਾਰ ਦੇ ਮਹੱਤਵ ਨੂੰ ਸਮਝਣਾ ਚਾਹੀਦਾ ਹੈ। ਉਹਨਾਂ ਨੇ ਕਿਹਾ ਕਿ ਲੋਕਤੰਤਰ ਵਿੱਚ ਹਰ ਇੱਕ ਵੋਟਰ ਦੀ ਬਰਾਬਰ ਭਾਗੀਦਾਰੀ ਹੈ ਅਤੇ ਹਰ ਇੱਕ ਨੂੰ ਆਪਣੇ ਵੋਟ ਹੱਕ ਦਾ ਇਸਤੇਮਾਲ ਬਿਨਾਂ ਕਿਸੇ ਡਰ, ਭੈ ਜਾਂ ਲਾਲਚ ਦੇ ਕਰਨਾ ਚਾਹੀਦਾ ਹੈ। ਇਸ ਮੌਕੇ ਵੋਟਰ ਜਾਗਰੂਕਤਾ ਗਤੀਵਿਧੀਆਂ ਵਿੱਚ ਮਹੱਤਵਪੂਰਨ ਯੋਗਦਾਨ ਪਾਉਣ ਵਾਲੀਆਂ ਸ਼ਖਸੀਅਤਾਂ ਨੂੰ ਵੀ ਸਨਮਾਨਿਤ ਕੀਤਾ ਗਿਆ। ਇਸ ਮੌਕੇ ਨਵੇਂ ਵੋਟਰ ਬਣੇ ਨੌਜਵਾਨਾਂ ਨੂੰ ਵੋਟਰ ਪਹਿਚਾਣ ਪੱਤਰ ਵੀ ਤਕਸੀਮ ਕੀਤੇ ਗਏ। ਅੱਜ ਅਸੀਂ ਵੋਟਰ ਦਿਵਸ ਮਨਾ ਰਹੇ ਹਾਂ। ਅਸੀਂ ਜਿਹੜੇ ਵੀ ਸਾਡੇ ਜ਼ਿਲ੍ਹੇ ਦੇ ਵੋਟਰ ਆ, ਇਹਨਾਂ ਨੂੰ ਅਸੀਂ ਵੋਟਰ ਦਿਵਸ ਵਧਾਈ ਦਿੰਦੇ ਹਾਂ ਕਿ ਇਹ ਅੱਜ ਸਾਨੂੰ ਅਧਿਕਾਰ ਮਿਲਿਆ ਹੋਇਆ ਆ ਵੋਟ ਬਣਾਉਣ ਦਾ, ਵੋਟ ਪਾਉਣ ਦਾ, ਅਤੇ ਸਾਰੇ ਜਣੇ ਜਿਹੜੇ ਆਪਣੀ ਸੂਝਬੂਝ ਦੇ ਨਾਲ ਵੋਟ ਬਣਾ ਕੇ ਅਤੇ ਇਹਨੂੰ ਪਾਉਣ ਤਾਂ ਕਿ ਲੋਕਾਂ ਦੀ ਜਿਹੜੀ ਆ ਕੁਐਸਚਨ ਪੂਰੀ ਕਰਦੀ ਹੋਈ ਇੱਕ ਸਰਕਾਰ ਚੁਣ ਸਕੇ। ਅਜੇ ਨੌਜਵਾਨ ਹੈਗੇ, ਉਹਨਾਂ ਨੂੰ ਇੰਨੀ ਅਵੇਅਰਨੈਸ ਨਹੀਂ ਹੈਗੀ, ਆਪਣੀ ਵੋਟ ਬਾਰੇ ਪਤਾ ਨਹੀਂ ਹੈਗਾ, ਵੋਟ ਦੀ ਕਿੰਨੀ ਕੁ ਵੈਲਿਊ ਹੈਗੀ ਜੀ, ਉਸ ਬਾਰੇ। ਇਸੇ ਕਰਕੇ ਅੱਜ ਜਿਹੜੇ ਫੰਕਸ਼ਨ ਸੀਗੇ ਔਰ ਸਕਿੱਟਾਂ ਜਿਹੜੀਆਂ ਕਰਵਾਉਂਦੇ ਹਾਂ ਕਿ ਜਿਹੜੀ ਵੋਟ ਆ ਇਹ ਲੋਕਤੰਤਰ ਦੀ ਇੱਕ ਨੀਂਹ ਆ, ਅਤੇ ਜਿੰਨੀ ਨੀਂਹ ਮਜ਼ਬੂਤ ਹੋਏਗੀ ਉਹਦੇ ਉੱਤੇ ਲੋਕਤੰਤਰ ਖੜ੍ਹਾ ਹੋਏ ਉਹਨਾਂ ਜਿਹੜਾ ਖੜ੍ਹਾ ਹੁੰਦਾ। ਨਹੀਂ ਅੱਜ ਖਾਸ ਥੀਮ ਨਹੀਂ, ਸਭ ਨੂੰ ਅਵੇਅਰਨੈਸ ਸੀਗੇ ਵੀ ਜਿਹੜੀ ਆ ਆਪਣੀ ਵੋਟ ਜਿਹੜੀ ਆ ਸੂਝਬੂਝ ਨਾ ਪਾਉਣੀ।